रीसेंटली दलजीत दसांझ ने पोस्ट पा के कहा कि उन्हां नूं देख के मैं भी पग बननी शुरू की थी। सी थोड़े दिन पहलां दी होई गल है कि उन्होंने बंदी सिंघां दी रिहाई दे लई पोस्ट पाई सी सोशल मीडिया ते उन्होंने पोस्ट करके असी किसी नूं कमेंट कर रहे हैं कुछ भी। एक पासे तो असी कह रहे हैं साडे फंडामेंटल राइट्स है जी, असी कोई भी रिलीजन चूज कर सकते हैं, साडे कोल फ्रीडम है, है ना। तो दूसरे पासे असी किसी ते भी चक्के कदे भी कोई भी एलीगेशन लगा दिंदे आ, उन्हूं ट्रोल करना शुरू कर दिंदे आ। आपको बोलते रहो, हम बोलते जाएंगे। और कोई प्रश्न? कर्जा इसमें तीन प्रश्न आपके आए, आप ये मास्क निकाल लो। तो कलाकार हो, कलाकार थोड़ी होता, वहां देखो। बहुत कुछ दिता है इंद्रजीत सिंह निक्कू होना ने इंडस्ट्री नू, पंजाबी इंडस्ट्री नू। बहुत गाने हैं तुसी असी बचपन च सुनते होवांगे कि हाँ जी इन्होंने इन्ने गाने अज भी सुनते हैं, पर अपना कंटेंट क्रिएट करन वास्ते तुसी एह जिया हरकतां तां ना करो। की बीतती पई है तुहानू तां नहीं पता, किसी नूं नहीं पता। जब तक आप तो नहीं ना बीतती उद तक बंदे नूं पता नहीं लगता। लोगों की जिहड़ी सोचण की शक्ति आ, असीं कह रहे हैं ना बड़ी एडवांस हो गई जी टैक्नोलॉजी, टैक्नोलॉजी एडवांस हुई है, पर साडा जिहड़ा दिमाग है मैनूं लगता है जो साडी सोचण की शक्ति है वह उन्नी पिछे नूं जांदी जा रही है, है ना। जब रब ना करे उन्होंने कुछ हो जाए उदो तुसीं कहे ना वी सपोर्ट इंद्रजीत सिंह निक्कू, असीं इन्हां नूं सपोर्ट कर रहे हैं जी, असीं इन्हां दे नाल आ। उस सपोर्ट का कोई फायदा नहीं, चंगा भी तो उन्होंने किया है ना, उन्होंने किसी को माड़ा तो नहीं किया, उन्होंने सपोर्ट भी वाधुआ की की। अज उन्होंने माड़ा कह लग पे हो तुसी ता वो चीज़ माड़ी है, चंगा देखो। जिस तन बीते सो तन जाने वो गल है, तो जो भी हो रहा है तो मैं लगता है कि लोगों को अपनी सोच बदलने की जरूरत है कि लोग सोच बदलन। निंदा अगला पहले ही परेशान है, तुसी उन्हें होर परेशान कर रहे हो, सपोर्ट तो तुसी की करनी है ना। सत श्री अकाल, तुसी देख रहे हो लुधियाना हाईलाइट्स, मैं हाँ तुहाड़े नाल जसदीप, ते साडे नाल मौजूद ने विशाली शर्मा। रीसेंटली एक वीडियो वायरल हो रही है जो है इंद्रजीत सिंह निक्कू दे नाल रिलेटड, तो उस दे विच ओह किसी बाबे कोल गए ने ते लोकां ने उन्हां नूं नैगेटिव कमेंट करना शुरू करता, बुरा भला बोलना शुरू कर दिता कि वह किस तरह इस इदा कर सकते ने। तो विशाली तुसी इस बारे की कहना चाहते हो? पहले तो सत श्री अकाल सारयां नूं। मैं जे मैं इहदे उत्ते गल करां तां मैं इही कहूँगी कि जदों बंदा बीमार हुंदा, किसी नूं किसी तरीके की प्रॉब्लम हुंदी है, तां उह जरूरी नहीं एक डाक्टर तों उहदा इलाज हो जाए। कई बार बंदा एक कोल जांदा, दो कोल जांदा, दस कोल जांदा, दसां कोल आराम नहीं मिलता, ग्यारहवें कोल जाके आराम मिल जाता। इहदा मतलब ये नहीं कि दस गलत ने। अगले की बॉडी जिथे, हर एक का अपना शरीर है, हर एक की अपनी प्रॉब्लम्स है, हर एक की अपनी लाइफ है, की प्रॉब्लम है, की सिचुएशन है, वह सानू नहीं पता, अगले बंदे नूं पता। जिथों आराम मिलेगा वह तो उत्थे ही जाऊगा ना, आपां नहीं किसी नूं कह सकते कि तू ये डाक्टर को क्यों गया, तू उहदे को क्यों नहीं गया। तो उदा ही सानू नहीं पता अगले किस प्रॉब्लम तो निकल रहे ने, आप नहीं कह सकते उन्होंने कि तुसी उहदे कोल क्यों गए, तुसी उहदे कोल क्यों नहीं गए, तुसी इदा। सो मैं ये कहूँगी कि स्वतंत्र देश है, हर एक नू आज़ादी मिली हुई है कि तुसी किते भी जा सकते हो, किसी नाल गल कर सकते हो, अपने दुख सांझे कर सकते हो। असी कोई नहीं हुंदे किसी नू रोकण वाले, किसी नू जज करन वाले, क्योंकि उदा तो यही सोशल मीडिया जो वायरल करता पाया, ट्रोल करता पाया, उही सोशल मीडिया से बड़ा कहा जाता है कि ओपन माइंडेड बनो, थोड़ा असी जज करन वाले कोई नहीं होंगे, जजमेंटल नहीं होंगे। तो तुम उही सोशल मीडिया सोशल मीडिया से अजिहे बंदे भी ने जो मिनट नहीं लाते किसी नूं ट्रोल करन दे विच, तां मेरे हिसाब नाल इहदे विच कोई गलत चीज़ है नहीं गी। बिल्कुल मैं तुहाडी इस गल दे नाल सहमत हाँ, क्योंकि इंडिपेंडेंस देश हो के है ना, तो असी किसी नूं कमेंट कर रहे हैं कुछ भी। एक पासे तो असी कह रहे हैं साडे फंडामेंटल राइट्स है जी, असी कोई भी रिलीजन चूज कर सकते हैं, साडे कोल फ्रीडम है, है ना। तो दूसरे पासे असी किसी ते भी चक्के कदे भी कोई भी एलीगेशन लगा दिंदे आ, उहनूं ट्रोल करना शुरू कर दिंदे आ, है ना। तो कई बार ये चीज़ हुंदी है कि साडे ते कुछ बीते उदों ते असी बहुत झंडे चकते हैं, साडे नाल आ हो गया, वायोलेशन हो रही है राइट्स की, तो असी फिर कौन हुंदे आ कि असी दूसरे नूं जज करिए या दूसरे ते कोई भी एलीगेशन लगाइए। बिल्कुल, ये नाल ही मैं एक होर गल भी कहूँगी कि आप जीन नहीं दिंदे बंदे नूं कि जे
ਚੰਗੀਆਂ ਤਾਂ ਅਸੀਂ ਭੁੱਲ ਜਾਣੀਆਂ, 100 ਚੰਗੀਆਂ ਕੀਤੀਆਂ ਉਹਨੇ, ਆਪਾਂ ਨਹੀਂ ਉਹ ਕਰਨੀ, ਇੱਕ ਮਾੜੀ ਕਰਤੀ ਨਾ ਆਪਾਂ 100 ਭੁੱਲ ਜਾਣੀਆਂ। ਚੱਲ ਠੀਕ ਹੈ ਨਾ, ਉਹ ਥੋੜ੍ਹੇ ਦਿਨ ਪਹਿਲਾਂ ਦੀ ਉਹ ਗੱਲ ਹੈ ਕਿ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਪੋਸਟ ਪਾਈ ਸੀ ਸੋਸ਼ਲ ਮੀਡੀਆ 'ਤੇ, ਉਹਨਾਂ ਨੇ ਪੋਸਟ ਕਰਕੇ, ਅਤੇ ਸਾਰੇ ਜਣੇ ਨੇ ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ। ਚਲੋ ਵਧੀਆ ਗੱਲ ਹੈ ਨਾ, ਠੀਕ ਹੈ। ਉਸ ਤੋਂ ਪਹਿਲਾਂ ਜਦੋਂ ਸਿਮਰਜੀਤ ਸਿੰਘ ਮਾਨ ਹੋਣੀ ਜਿੱਤੇ ਸੀਗੇ, ਉਦੋਂ ਵੀ ਉਹਨਾਂ ਨੇ ਸੋਸ਼ਲ ਮੀਡੀਆ 'ਤੇ ਪੋਸਟ ਪਾ ਕੇ ਕਿਹਾ ਸੀ ਕਿ ਜਿਹੜੀ ਜਨਤਾ ਹੈ ਉਹ ਤਖ਼ਤ ਬਦਲਦਿਆਂ ਸਮਾਂ ਨਹੀਂ ਲੈਂਦੀ। ਪਤਾ ਨਹੀਂ ਜਨਤਾ ਦੇ ਉੱਤੇ ਹੈ ਸਾਰਾ ਕਿ ਜੇ ਮਿੰਟ 'ਚ ਉਹਨਾਂ ਨੇ ਤਖ਼ਤ ਬਦਲਤੇ, ਤਾਂ ਵਧੀਆ ਮੈਸੇਜ ਦਿੱਤਾ ਸੀ, ਉਦੋਂ ਵੀ ਲੋਕਾਂ ਨੇ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਸੀ। ਫਿਰ ਹੁਣ ਕਿਉਂ ਉਹਨਾਂ ਨੂੰ ਮਾੜਾ ਕਿਹਾ ਜਾ ਰਿਹਾ ਹੈ? ਉਹਨਾਂ ਦੀ ਪਰਸਨਲ ਲਾਈਫ ਹੈ, ਜਿੱਥੇ ਮਰਜ਼ੀ ਜਾਣ, ਚੰਗਾ ਵੀ ਤਾਂ ਉਹਨਾਂ ਨੇ ਕੀਤਾ ਹੈ ਨਾ, ਉਹਨਾਂ ਨੇ ਕਿਸੇ ਨੂੰ ਮਾੜਾ ਤਾਂ ਨਹੀਂ ਕਿਹਾ, ਉਹਨਾਂ ਨੇ ਸਪੋਰਟ ਵੀ ਵਾਧੂਆਂ ਦੀ ਕੀਤੀ। ਅੱਜ ਉਹਨਾਂ ਨੂੰ ਮਾੜਾ ਕਹਿਣ ਲੱਗ ਪਏ ਹੋ ਤੁਸੀਂ, ਤਾਂ ਉਹ ਚੀਜ਼ ਮਾੜੀ ਹੈ, ਚੰਗਾ ਦੇਖੋ, ਮਾੜੇ ਤੁਸੀਂ ਮਾੜੀ ਚੀਜ਼ਾਂ ਲੱਭ ਰਹੇ ਹੋ, ਅੱਛਾਈ ਦੇਖੋ ਨਾ। ਹਰ ਇੱਕ ਬੰਦਾ ਸਰਵਗੁਣ ਸੰਪੰਨ ਨਹੀਂ ਹੁੰਦਾ, ਕੋਈ ਨਾ ਕੋਈ ਕਿਸੇ ਨਾ ਕਿਸੇ 'ਚ ਕਮੀ ਤੁਹਾਡੇ 'ਚ ਵੀ ਹੋਣੀ ਹੈ, ਮੇਰੇ 'ਚ ਵੀ ਹੋਊਗੀ। ਚੰਗਾ ਪੂਰਾ ਸਹੀ ਕੋਈ ਵੀ ਨਹੀਂ ਹੁੰਦਾ, ਪਰ ਅਸੀਂ ਸਾਨੂੰ ਨਹੀਂ ਪਤਾ ਕਿ ਅਗਲਾ ਬੰਦਾ ਕਿਸ ਉਹਦੇ 'ਚੋਂ ਗੁਜ਼ਰ ਰਿਹਾ ਹਾਲਾਤਾਂ 'ਚੋਂ। ਸਾਨੂੰ ਸਪੋਰਟ ਕਰਨੀ ਚਾਹੀਦੀ ਹੈ, ਨਾ ਕਿ ਨਿੰਦਿਆ। ਅਗਲਾ ਪਹਿਲਾਂ ਹੀ ਪਰੇਸ਼ਾਨ ਹੈ, ਤੁਸੀਂ ਉਹਨਾਂ ਨੂੰ ਹੋਰ ਪਰੇਸ਼ਾਨ ਕਰ ਰਹੇ ਹੋ, ਸਪੋਰਟ ਤਾਂ ਤੁਸੀਂ ਕੀ ਕਰਨੀ ਹੈ ਨਾ। ਅਤੇ ਵਿਸ਼ਾਲੀ, ਜਿਵੇਂ ਤੁਸੀਂ ਕਿਹਾ ਹੈ ਕਿ ਜਨਤਾ ਤਖ਼ਤਾਂ ਪਲਟ ਕਰ ਸਕਦੀ ਹੈ, ਹੈ ਨਾ, ਅਤੇ ਜਨਤਾ ਦਾ ਸੋਸਾਇਟੀ ਦੇ ਵਿੱਚ ਕਿੰਨਾ ਇੰਪੋਰਟੈਂਟ ਰੋਲ ਹੈ ਨਾ, ਕਿੰਨਾ ਜ਼ਰੂਰੀ ਭੂਮਿਕਾ ਨਿਭਾਉਂਦੀ ਹੈ ਨਾ ਜਨਤਾ, ਅਤੇ ਜਨਤਾ ਹੀ ਹੁੰਦੀ ਹੈ ਜਿਹੜੀ ਇੱਕ ਸੋਸਾਇਟੀ ਦਾ ਰੁੱਖ ਮੋੜ ਸਕਦੀ ਆ, ਹੈ ਨਾ, ਅਤੇ ਉਹੀ ਜਨਤਾ ਉਹਨਾਂ ਦਾ, ਕਿਉਂਕਿ ਪੰਜਾਬੀ ਇੰਡਸਟਰੀ ਦੇ ਵਿੱਚ ਉਹਨਾਂ ਦਾ ਕਿੱਡਾ ਵੱਡਾ ਰੋਲ ਰਿਹਾ ਹੈ ਨਾ। ਰੀਸੈਂਟਲੀ ਦਲਜੀਤ ਦਸਾਂਝ ਨੇ ਪੋਸਟ ਪਾ ਕੇ ਕਿਹਾ ਕਿ ਉਹਨਾਂ ਨੂੰ ਦੇਖ ਕੇ ਮੈਂ ਵੀ ਪੱਗ ਬੰਨਣੀ ਸ਼ੁਰੂ ਕੀਤੀ ਸੀ, ਹੈ ਨਾ, ਕਿ ਅਗਰ ਕੋਈ ਬੰਦਾ ਕਿਸੇ ਨੂੰ ਮੋਟੀਵੇਟ ਕਰ ਰਿਹਾ, ਅਤੇ ਜਿਵੇਂ ਤੁਸੀਂ ਉਹ ਵੀ ਗੱਲ ਕਹੀਏ ਕਿ ਬੰਦੇ ਦੀਆਂ 100 ਸਹੀ ਚੀਜ਼ਾਂ ਭੁੱਲ ਜਾਂਦੀਆਂ, ਸਿਰਫ ਇੱਕ ਗਲਤ ਕਰੇ ਤਾਂ ਉਹਨੂੰ ਅਸੀਂ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੰਦੇ ਹਾਂ, ਹੈ ਨਾ, ਤਾਂ ਉਹਨਾਂ ਦਾ ਪੰਜਾਬੀ ਇੰਡਸਟਰੀ ਨੂੰ ਕਿੱਡੀ ਵੱਡੀ ਦੇਣ ਹੈ। ਠੀਕ ਹੈ, ਜੋ ਉਹਨਾਂ ਨੇ ਇੰਨੀ ਵੱਡੀ ਦੇਣ ਦਿੱਤੀ ਹੈ ਪੰਜਾਬੀ ਇੰਡਸਟਰੀ ਨੂੰ, ਉਹ ਕਿਸੇ ਨੂੰ ਨਹੀਂ ਯਾਦ ਰਹੀ, ਅਤੇ ਉਹ ਕਿਸੇ ਕੋਲ ਵੀ ਗਏ ਨੇ, ਜਿਵੇਂ ਤੁਸੀਂ ਕਿਹਾ ਕਿ ਕਿਸੇ ਬੰਦੇ ਦੀ ਕੋਈ ਵੀ ਪ੍ਰੋਬਲਮ ਹੋ ਸਕਦੀ ਹੈ, ਹੈ ਨਾ, ਕਿ ਉਹ ਕਿੰਨੀ ਮੁਸ਼ਕਿਲ 'ਚੋਂ ਗੁਜ਼ਰ ਰਹੇ ਨੇ, ਕੋਈ ਸਮਾਂ ਚੱਲ ਰਿਹਾ ਉਹਨਾਂ 'ਤੇ, ਜਿਵੇਂ ਵੀਡੀਓ ਦੇ ਵਿੱਚ ਵੀ ਉਹ ਕਹਿ ਰਹੇ ਨੇ, ਹੈ ਨਾ, ਕਿ ਉਹਨਾਂ 'ਤੇ ਕਰਜ਼ਾ ਹੈ, ਹੈ ਨਾ, ਅਤੇ ਹੋਰ ਵੀ ਕਈ ਪ੍ਰੋਬਲਮਸ ਨੇਗੀਆਂ, ਕਿ ਬੰਦਾ ਕਿੰਨਾ ਅੰਦਰੋਂ ਦੁਖੀ ਹੋਵੇਗਾ, ਹੈ ਨਾ, ਅਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿਸੇ ਦੀ ਲਾਈਫ ਦਾ ਵੀ, ਅਤੇ ਅਸੀਂ ਉਹਨਾਂ ਨੂੰ ਟ੍ਰੋਲ ਕਰ ਰਹੇ ਹਾਂ, ਅਸੀਂ ਕਹਿ ਰਹੇ ਹਾਂ, ਇਹ ਕਿੰਨਾ ਜ਼ਿਆਦਾ ਗਲਤ ਹੈ। ਤੁਸੀਂ ਵੀਡੀਓ ਦੀ ਗੱਲ ਕੀਤੀ, ਵੀਡੀਓ ਦੇ ਵਿੱਚ ਜਿਹੜੇ ਬਾਬੇ ਉਹਨਾਂ ਕੋਲੋਂ ਗਏ ਨੇ, ਉਹਨਾਂ ਦੇ ਵਿੱਚ ਆਪਣੀ ਪ੍ਰੋਬਲਮ ਦੱਸੀ, ਅਤੇ ਉਹਨਾਂ ਨੇ ਕਿਹਾ, ਅੰਤ ਵਿੱਚ ਉਹਨਾਂ ਨੇ ਕਿਹਾ ਬਾਲਾ ਜੀ ਕਿਰਪਾ ਕਰਨਗੇ, ਜਦ ਤੱਕ ਮੈਂ ਦੇਖਿਆ ਨਾ, ਤਾਂ ਬਾਲਾ ਜੀ ਕਿਰਪਾ ਕਰ ਹੀ ਰਹੇ ਆ, ਕੁਛ ਲੋਕ ਟ੍ਰੋਲ ਕਰ ਰਹੇ ਨੇ ਅਤੇ ਬਹੁਤੇ ਉਹਨਾਂ ਨੂੰ ਸਪੋਰਟ ਕਰ ਰਹੇ ਨੇ। ਤੁਸੀਂ ਕਿਹਾ ਦਲਜੀਤ ਦੋਸਾਂਝ ਨੇ ਪੋਸਟ ਪਾਈ ਕਿ ਮੈਂ ਤੁਹਾਨੂੰ ਦੇਖ ਕੇ ਪੱਗ ਬੰਨ੍ਹਣੀ ਸ਼ੁਰੂ ਕੀਤੀ, ਤਾਂ ਇੱਕ ਤਰ੍ਹਾਂ ਸਪੋਰਟ ਹੀ ਹੋਈ। ਦਿਲਜੀਤ ਦੋਸਾਂਝ ਦੇ ਕਿੰਨੇ ਫੋਲੋਅਰਸ ਨੇ, ਉਹ ਦਿਲਜੀਤ ਦੋਸਾਂਝ ਨੂੰ ਫੋਲੋ, ਮਤਲਬ ਉਹਨਾਂ ਨੂੰ ਸਪੋਰਟ ਕਰਦੇ ਨੇ, ਤਾਂ ਓਬਵੀਅਸਲੀ ਹੈ ਉਹ ਇੰਦਰਜੀਤ ਸਿੰਘ ਨਿੱਕੂ ਨੂੰ ਵੀ ਸਪੋਰਟ ਹੀ ਕਰਨਗੇ, ਤਾਂ ਇੱਕ ਤਰ੍ਹਾਂ ਦੀ ਕਿਰਪਾ ਹੀ ਹੋਈ ਉਹਨਾਂ ਦੇ ਉੱਤੇ। ਅਤੇ ਮੈਂ ਹੋਰ ਵੀ ਆਰਟਿਸਟ ਦੇਖੇ ਨੇ ਇੰਸਟਾਗ੍ਰਾਮ ਦੇ ਉੱਤੇ ਜਿਹੜੇ ਸਪੋਰਟ 'ਚ ਨੇ, ਇਹ ਮਤਲਬ ਜਿਹੜੇ ਉਹਨਾਂ ਦੀ ਲਾਈਨ ਦੇ ਲੋਕ ਨੇ ਉਹ ਉਹਨਾਂ ਨੂੰ ਸਪੋਰਟ ਹੀ ਕਰ ਰਹੇ ਨੇ, ਤੁਸੀਂ ਅਸੀਂ ਸਪੋਰਟ ਹੀ ਕਰ ਰਹੇ ਨੇ। ਬਹੁਤ ਮਤਲਬ ਅਹਿਮ ਕਹਾਂਗੇ, ਬਹੁਤ ਮਾੜੀ ਸੋਚ ਵਾਲੇ ਜਿਹੜੇ ਹੋਣਗੇ ਜਿਨ੍ਹਾਂ ਨੇ ਇਹ ਗੱਲਾਂ ਕੀਤੀਆਂ ਨੇ, ਸ਼ੋਭਾ ਨਹੀਂ ਦਿੰਦੀਆਂ, ਮੈਂ ਤਾਂ ਇਹੀ ਕਹੂੰਗੀ, ਕਿਉਂਕਿ ਤੁਸੀਂ ਕਿਸੇ ਨੂੰ ਕਿਸੇ ਦੀ ਹੈਲਪ ਨਹੀਂ ਕਰ ਸਕਦੇ, ਤਾਂ ਤੁਸੀਂ ਉਹਨੂੰ ਮਾੜਾ ਚੰਗਾ ਵੀ ਨਾ ਬੋਲੋ ਜੇ ਤੁਸੀਂ ਕੁਛ ਕਰ ਨਹੀਂ ਸਕਦੇ। ਮੈਂ ਤਾਂ ਇਹੀ ਕਹੂੰਗੀ, ਬਲਕਿ ਉਹਨਾਂ ਨੂੰ ਸਪੋਰਟ ਕਰੋ, ਵਿਆਹ ਦਾ ਸੀਜ਼ਨ ਆ ਰਿਹਾ, ਤੁਸੀਂ ਉਹਨਾਂ ਨੂੰ ਬੁਲਾਓ, ਆਪਣੇ ਘਰ ਇਨਵਾਈਟ ਕਰੋ, ਸ਼ੋਜ਼ ਲਗਵਾਓ ਤਾਂ ਕਿ ਉਹਨਾਂ ਦੀ ਮਦਦ ਹੋ ਸਕੇ। ਤਾਂ ਤੁਸੀਂ ਉਹ ਤਾਂ ਕੀ ਕਰਨੀ, ਤਾਂ ਤੁਸੀਂ ਉਹਨਾਂ ਨੂੰ ਟ੍ਰੋਲ ਕਰ ਰਹੇ ਹੋ, ਉਹ ਤਾਂ ਚੰਗੀ ਗੱਲ ਨਹੀਂ ਨਾ ਹੈਗੀ। ਸੋਸਾਇਟੀ ਦੇ ਨਾ ਉਹ ਕੁਛ ਕੁ ਲੋਕ ਨੇਗੇ ਜੋ ਸੋਸਾਇਟੀ ਦਾ ਸਾਰਾ ਵਾਤਾਵਰਣ ਖਰਾਬ ਕਰਦੇ ਨੇ, ਸੋਸਾਇਟੀ ਦੇ ਵਿੱਚ ਜ਼ਹਿਰ ਘੋਲਦੇ ਨੇ, ਹੈ ਨਾ। ਅਤੇ ਜਿਵੇਂ ਤੁਸੀਂ ਕਿਹਾ ਹੈ ਕਿ ਉਹਨਾਂ ਦੀ ਆਰਥਿਕ ਮਦਦ ਹੋਣੀ ਚਾਹੀਦੀ ਹੈ, ਹੈ ਨਾ, ਜੇ ਉਹਨਾਂ 'ਤੇ ਕੋਈ ਪ੍ਰੋਬਲਮ ਹੈ ਤਾਂ ਉਹਨਾਂ ਨੂੰ ਮਤਲਬ ਸਾਰਿਆਂ ਨੂੰ ਮਿਲ ਕੇ ਉਸਦਾ ਹੱਲ ਕਰਨਾ ਚਾਹੀਦਾ, ਨਾ ਕਿ ਉਹਨਾਂ 'ਤੇ ਹੋਰ ਜ਼ਿਆਦਾ ਮਤਲਬ ਸਟ੍ਰੈਸ ਪਾਇਆ ਜਾਵੇ, ਉਹਨਾਂ 'ਤੇ ਬੋਝ ਦਿੱਤਾ ਜਾਵੇ, ਤਾਂ ਕਿ ਕਿਉਂਕਿ ਮੈਂਟਲੀ ਡਿਪਰੈਸ ਹੋ ਜਾਂਦਾ ਹੈ ਬੰਦਾ, ਹੈ ਨਾ। ਅਤੇ ਹੋ ਸਕਦਾ ਹੈ ਕਿ ਮੈਂਟਲੀ ਡਿਪਰੈਸ ਹੋ ਕੇ, ਰੱਬ ਨਾ ਕਰੇ ਕੱਲ੍ਹ ਕਲਾ ਨੂੰ ਜੇਕਰ ਉਹਨਾਂ ਨਾਲ ਕੁਝ ਹੁੰਦਾ ਹੈ, ਹੈ ਨਾ, ਕੁਝ ਵੀ ਅਣਹੋਣੀ ਵਾਪਰਦੀ ਹੈ, ਤਾਂ ਉਹੀ ਲੋਕ ਹੋਣਗੇ ਜੋ ਝੰਡੇ ਚੱਕ ਕੇ ਕਹਿਣਗੇ ਜੀ ਅਸੀਂ ਖੜ੍ਹੇ ਹਾਂ ਨਾਲ, ਹੈ ਨਾ। ਬਿਲਕੁਲ ਸਹੀ ਗੱਲ ਹੈ ਤੁਹਾਡੀ, ਮੈਂ ਇਹੀ ਗੱਲ ਕਹਿਣੀ ਸੀ ਕਿ ਹੁਣ ਤੁਸੀਂ ਉਹਨਾਂ ਨੂੰ ਟ੍ਰੋਲ ਕਰੀ ਜਾਂਦੇ ਹੋ, ਜਦ ਰੱਬ ਨਾ ਕਰੇ ਉਹਨਾਂ ਨੂੰ ਕੁਛ ਹੋ ਜਾਵੇ, ਉਦੋਂ ਤੁਸੀਂ ਕਹਿ ਦੇਣਾ ਵੀ ਸਪੋਰਟ ਇੰਦਰਜੀਤ ਸਿੰਘ ਨਿੱਕੂ, ਅਸੀਂ ਇਹਨਾਂ ਨੂੰ ਸਪੋਰਟ ਕਰ ਰਹੇ ਹਾਂ ਜੀ, ਅਸੀਂ ਇਹਨਾਂ ਦੇ ਨਾਲ ਹੈ। ਉਸ ਸਪੋਰਟ ਦਾ ਕੋਈ ਫਾਇਦਾ ਨਹੀਂ, ਕੋਈ ਕੀ ਫਾਇਦਾ ਉਸ ਸਪੋਰਟ ਦਾ, ਤੁਸੀਂ ਕੀ ਉਹਦੇ ਬਾਰੇ ਕਹੋਗੇ ਜੇ ਕੱਲ੍ਹ ਨੂੰ ਬੰਦਾ ਹੀ ਨਹੀਂ ਰਿਹਾ, ਤੁਸੀਂ ਉਹਦੀ ਸਪੋਰਟ ਕਰਕੇ ਕੀ ਕਰੋਗੇ? ਤੁਸੀਂ ਹੁਣ ਸਪੋਰਟ ਕਰੋ ਉਹਨਾਂ ਦੀ,
ਤੁਸੀਂ ਹੁਣ ਕਹੋ ਕਿ ਕੋਈ ਨਹੀਂ ਬਾਈ ਤੇਰੇ ਹਾਲਾਤ ਮਾੜੇ ਆ, ਕੋਈ ਨਹੀਂ, ਬੰਦਾ ਇੱਧਰ ਉੱਧਰ ਭੱਜਦਾ ਹੀ ਹੁੰਦਾ। ਦੇਖ ਜਿੱਥੋਂ ਉਹਨੂੰ ਐਂ ਹੋਵੇ ਕਿ ਹਾਏ ਮੇਰਾ ਹੱਲ ਹੋ ਜਾਵੇ, ਮੇਰੀ ਪ੍ਰੋਬਲਮ ਦਾ ਨਾ ਹੱਲ ਹੋ ਜਾਵੇ, ਜਿਹਦੇ ਕਰਕੇ ਉਹ ਮਤਲਬ ਇੱਧਰ ਉੱਧਰ ਭੱਜਦਾ ਹੀ ਹੁੰਦਾ, ਤਾਂ ਤੁਸੀਂ ਉਹਨਾਂ ਨੂੰ ਸਪੋਰਟ ਤਾਂ ਕੀ ਕਰਨੀ, ਤੁਸੀਂ ਉਹਨਾਂ ਨੂੰ ਨਿੰਦੀ ਜਾਂਦੇ ਹੋ, ਮਾੜਾ ਚੰਗਾ ਬੋਲੀ ਜਾਂਦੇ ਹੋ, ਅਗਲੇ ਦੇ ਉੱਤੇ ਹੋਰ ਪ੍ਰੈਸ਼ਰ ਆ ਰਿਹਾ, ਹੋਰ ਡਿਪਰੈਸ਼ਨ 'ਚ ਜਾ ਰਿਹਾ ਕਿ ਮੈਂ ਇਹੋ ਜਿਹਾ ਕੀ ਕਰਤਾ। ਇਹੋ ਜਿਹਾ ਕੋਈ ਮਾੜੀ ਗੱਲ ਤਾਂ ਉਹਨਾਂ ਨੇ ਕੀਤੀ ਨਹੀਂ ਕਿ ਇੰਨੀ ਉਹਨਾਂ ਨੂੰ ਲੋਕ ਮਾੜਾ ਬੋਲ ਰਹੇ ਨੇ, ਇਹੋ ਜਿਹੀ ਗੱਲ ਤਾਂ ਉਹਨਾਂ ਨੇ ਕੀਤੀ ਨਹੀਂ, ਸਿਰਫ ਆਪਣੀ ਬਿਮਾਰੀ ਦਾ ਇਲਾਜ ਲੱਭਣ ਲਈ ਉਹ 4-5 ਡਾਕਟਰਾਂ ਕੋਲ ਜਾ ਰਹੇ ਨੇ, ਉਹਦੇ ਵਿੱਚ ਕੋਈ ਬੁਰਾਈ ਨਹੀਂ ਹੈ ਮੇਰੇ ਖਿਆਲ। ਬਿਲਕੁਲ ਵਿਸ਼ਾਲੀ, ਮੈਂ ਸਹਿਮਤ ਹਾਂ ਤੁਹਾਡੀ ਗੱਲ ਦੇ ਨਾਲ ਕਿ ਜਿਵੇਂ ਤੁਸੀਂ ਕਿਹਾ ਹੈ ਕਿ ਅਗਰ ਅਸੀਂ ਕਿਸੇ ਦੀ ਹੈਲਪ ਕਰ ਸਕੀਏ ਤਾਂ ਜ਼ਰੂਰ ਕਰਨੀ ਚਾਹੀਦੀ ਹੈ। ਦਲਜੀਤ ਦੋਸਾਂਝ ਉਹਨਾਂ ਨੇ ਵੀ ਕਿਹਾ ਕਿ ਜੋ ਉਹਨਾਂ ਦੀ ਨੈਕਸਟ ਫਿਲਮ ਹੋਏਗੀ ਉਹਨਾਂ ਵਿੱਚ ਉਹ ਸੌਂਗ ਜ਼ਰੂਰ ਕਰਨਗੇ, ਹੈ ਨਾ। ਅਤੇ ਇੱਕ ਮੈਨੂੰ ਇਹ ਵੀ ਚੀਜ਼ ਲੱਗਦੀ ਹੈ ਕਿ ਸਾਨੂੰ ਨਹੀਂ ਪਤਾ ਬੰਦਾ ਕਿਸ ਹਾਲਾਤਾਂ ਵਿੱਚੋਂ ਗੁਜ਼ਰਿਆ, ਹੈ ਨਾ, ਅਤੇ ਅਸੀਂ ਉਹਨੂੰ ਜਦੋਂ ਤੱਕ ਅਸੀਂ ਖੁਦ ਫੀਲ ਨਹੀਂ ਕਰ ਲੈਂਦੇ, ਹੈ ਨਾ, ਸਾਨੂੰ ਮਹਿਸੂਸ ਨਹੀਂ ਹੋ ਰਿਹਾ ਕਿ ਅਸੀਂ ਕਿ ਉਹ ਬੰਦਾ ਕਿਵੇਂ ਦੇ ਹਾਲਾਤਾਂ 'ਚੋਂ ਗੁਜ਼ਰਿਆ, ਕੀ ਮਹਿਸੂਸ ਕਰ ਰਿਹਾ, ਤਾਂ ਮੈਨੂੰ ਨਹੀਂ ਲੱਗਦਾ ਕਿ ਬੁਰਾ ਚੰਗਾ ਕਹਿਣ ਦਾ ਸਾਡਾ ਕੋਈ ਵੀ ਹੱਕ ਬਣਦਾ ਹੈ, ਹੈ ਨਾ। ਅਤੇ ਅਗਰ ਕੋਈ ਬੰਦਾ ਮੁਸੀਬਤ ਵਿੱਚ ਹੈ, ਹੈ ਨਾ, ਅਸੀਂ ਉਹਦੀ ਸਿਚੁਏਸ਼ਨ, ਜੋ ਉਹਦੇ ਹਾਲਾਤ ਨੇ, ਉਹਨਾਂ ਨੂੰ ਜਾਣੀਏ, ਅਤੇ ਉਸ ਤੋਂ ਬਾਅਦ ਹੀ ਅਸੀਂ ਕੋਈ ਕਮੈਂਟ ਕਰੀਏ ਉਹਦੇ 'ਤੇ। ਬਿਲਕੁਲ ਸਹੀ ਗੱਲ ਹੈ। ਜਿਵੇਂ ਤੁਸੀਂ ਕਿਹਾ, ਦਿਲਜੀਤ ਦੋਸਾਂਝ ਉਹਨਾਂ ਨੇ ਕਿਹਾ ਕਿ ਉਹ ਆਪਣੀ ਅਗਲੀ ਫਿਲਮ ਦੇ ਵਿੱਚ ਇੰਦਰਜੀਤ ਸਿੰਘ ਨਿੱਕੂ ਤੋਂ ਗਾਣਾ ਗਵਾਉਣਗੇ। ਸਪੋਰਟ ਕਰ ਰਹੇ ਨਾ ਉਹਨਾਂ ਨੂੰ, ਉਹਨਾਂ ਨੂੰ ਵੀ ਕਿਸੇ ਨਾ ਕਿਸੇ ਤੋਂ ਉਹਨਾਂ, ਦੇਖੋ ਉਹਨਾਂ ਨੇ ਗਵਾਉਣਾ ਹੀ ਹੈ, ਕਿਉਂ ਨਾ ਉਹ ਤੋਂ ਗਵਾਇਆ ਜਾਵੇ ਜਿਹਨੂੰ ਐਕਚੁਅਲ 'ਚ ਜ਼ਰੂਰਤ ਹੈ ਇਸ ਟਾਈਮ। ਬਹੁਤ ਕੁਛ ਦਿੱਤਾ ਇੰਦਰਜੀਤ ਸਿੰਘ ਨਿੱਕੂ ਹੋਣਾਂ ਨੇ ਇੰਡਸਟਰੀ ਨੂੰ, ਪੰਜਾਬੀ ਇੰਡਸਟਰੀ ਨੂੰ। ਬਹੁਤ ਗਾਣੇ ਆ ਤੁਸੀਂ ਅਸੀਂ ਬਚਪਨ 'ਚ ਸੁਣਦੇ ਹੋਵਾਂਗੇ ਕਿ ਹਾਂਜੀ ਇਹਨਾਂ ਨੇ ਇੰਨੇ ਗਾਣੇ, ਅੱਜ ਵੀ ਸੁਣਦੇ ਹਾਂ। ਮੈਂ ਤਾਂ ਇਹ ਕਹੂੰਗੀ ਜਦੋਂ ਕਈ ਵਾਰੀ ਮਾਹੌਲ ਇੱਦਾਂ ਦਾ ਹੁੰਦਾ, ਉਹਨਾਂ ਦੇ ਗਾਣੇ ਅਸੀਂ ਸੁਣਦੇ ਹਾਂ, ਬਹੁਤ ਮਜ਼ਾ ਵੀ ਆਉਂਦਾ, ਤਾਂ ਬਿਲਕੁਲ ਇੱਕ ਤਰੀਕੇ ਦੀ ਵਧੀਆ ਮਦਦ ਹੈ। ਉਹਨਾਂ ਨੂੰ ਦੇਖ ਕੇ 4 ਲੋਕ ਹੋਰ ਦੇਖਣਗੇ ਕਿ ਹਾਂ ਉਹਨਾਂ ਨੇ, ਦਿਲਜੀਤ ਉਹਨਾਂ ਨੇ ਮਦਦ ਕੀਤੀ ਹੈ ਤਾਂ ਅਸੀਂ ਵੀ ਕਰੀਏ। ਇੰਡਸਟਰੀ ਦੀ ਤਾਂ ਮੈਂ ਕਹੂੰਗੀ ਸਪੋਰਟ ਕਰ ਹੀ ਰਹੇ ਨੇ ਉਹਨੂੰ, ਆਮ ਲੋਕ ਵੀ ਕਰ ਹੀ ਰਹੇ ਨੇ, ਪਰ ਕਿਤੇ ਨਾ ਕਿਤੇ ਕੁਛ ਇਹੋ ਜਿਹੇ ਲੋਕ ਹੈ ਜਿਹੜੇ ਉਹਨਾਂ ਨੂੰ ਟ੍ਰੋਲ ਕਰ ਰਹੇ ਨੇ, ਗਲਤ ਬੋਲ ਰਹੇ ਨੇ, ਉਹ ਬਸ ਆਪਣਾ ਕੰਟੈਂਟ ਬਣਾ ਰਹੇ ਨੇ। ਬਿਲਕੁਲ ਕੁਛ ਇਹੋ ਜਿਹੀ ਗੱਲ ਹੈ ਨਹੀਂ ਕਿ ਜਿਹਨੂੰ ਕੀਤਾ ਜਾਵੇ। ਚਲੋ ਆਪਾਂ ਕੋਈ ਨਹੀਂ ਹੁੰਦੇ ਕਿਸੇ ਨੂੰ ਵੀ ਕੁਛ ਕਹਿਣ ਵਾਲੇ, ਪਰ ਆਪਣਾ ਕੰਟੈਂਟ ਕ੍ਰੀਏਟ ਕਰਨ ਵਾਸਤੇ ਤੁਸੀਂ ਇਹੋ ਜਿਹੀਆਂ ਹਰਕਤਾਂ ਤਾਂ ਨਾ ਕਰੋ। ਅਗਲੇ ਦੇ ਦਿਮਾਗੀ ਤੌਰ 'ਤੇ ਪ੍ਰੋਬਲਮ ਹੋ ਸਕਦੀ ਹੈ, ਮਾਨਸਿਕ ਸਥਿਤੀ ਕੀ ਹੈ ਤੁਹਾਨੂੰ ਨਹੀਂ ਪਤਾ, ਅਗਲਾ ਕੁਛ ਅੱਗੇ ਹੀ ਪਰੇਸ਼ਾਨ ਹੈ, ਤੁਸੀਂ ਹੋਰ ਅਜਿਹੇ ਹਰਕਤਾਂ ਕਰ ਰਹੇ ਹੋ ਕਿ ਅਗਲਾ ਮਜਬੂਰ ਹੋ ਜਾਵੇ ਕਿਸੇ ਗਲਤ ਕਦਮ ਨੂੰ ਲੈ ਕੇ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਤਰੀਕੇ ਦੇ ਕੋਈ ਮਾੜੀ ਚੀਜ਼ ਹੋਵੇ, ਪਰ ਉਹ ਚੀਜ਼ਾਂ ਕਰਨੀਆਂ ਹੀ ਕਿਉਂ, ਜਿਹੜਾ ਅਗਲਾ ਬੰਦੇ ਨੂੰ ਤੁਸੀਂ ਇੱਕਦਮ ਉਸ ਲੈਵਲ 'ਤੇ ਪਹੁੰਚਾ ਦਿਓ ਕਿ ਉਹਦੇ ਉਹਦੇ ਦਿਮਾਗ ਦੀ ਜਿਹੜੀ ਸਥਿਤੀ ਹੈ ਉਹ ਖਰਾਬ ਹੋ ਜਾਵੇ। ਹਾਂਜੀ ਬਿਲਕੁਲ, ਕਿ ਜਿਵੇਂ ਤੁਸੀਂ ਕਿਹਾ ਨਾ ਕਿ ਕੁਛ ਕੁ ਲੋਕ ਨੇਗੇ, ਹੈ ਨਾ, ਜੋ ਸੋਸ਼ਲ ਮੀਡੀਆ ਹੈ ਅੱਜ, ਜੋ ਅੱਜ ਸੋਸ਼ਲ ਮੀਡੀਆ ਦਾ ਦੌਰ ਚੱਲ ਰਿਹਾ, ਹੈ ਨਾ, ਤਾਂ ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕ ਇੱਦਾਂ ਕਿਉਂ ਕਰਦੇ ਨੇ, ਹੈ ਨਾ, ਕਿ ਆਪਣੇ ਕਮੈਂਟਸ ਲੈਣ ਲਈ, ਵਿਊਜ਼ ਲੈਣ ਲਈ, ਸਿਰਫ ਕੰਟੈਂਟ ਕ੍ਰੀਏਟ ਕਰਨ ਲਈ ਕਿਸੇ ਵੀ ਬੰਦੇ ਨੂੰ ਚੱਕਦੇ ਨੇ ਅਤੇ ਕੁਝ ਵੀ ਬਣਾ ਦਿੰਦੇ ਨੇ, ਹੈ ਨਾ। ਤਾਂ ਮੈਨੂੰ ਲੱਗਦਾ ਹੈ ਕਿ ਲੋਕਾਂ ਦੀ ਜਿਹੜੀ ਸੋਚਣ ਦੀ ਸ਼ਕਤੀ ਆ, ਅਸੀਂ ਕਹਿ ਰਹੇ ਹਾਂ ਨਾ ਬੜੀ ਐਡਵਾਂਸ ਹੋ ਗਈ ਜੀ ਟੈਕਨੋਲੋਜੀ ਐਡਵਾਂਸ ਹੋਈ ਹੈ, ਪਰ ਸਾਡਾ ਜਿਹੜਾ ਦਿਮਾਗ ਹੈ, ਮੈਨੂੰ ਲੱਗਦਾ ਹੈ ਜੋ ਸਾਡੀ ਸੋਚਣ ਦੀ ਸ਼ਕਤੀ ਹੈ ਉਹ ਉੰਨੀ ਪਿੱਛੇ ਨੂੰ ਜਾਂਦੀ ਜਾ ਰਹੀ ਆ, ਹੈ ਨਾ, ਕਿ ਜੋ ਜੋ ਜਿਵੇਂ ਜਿਵੇਂ ਐਡਵਾਂਸਮੈਂਟ ਹੋ ਰਹੀ ਹੈ, ਸਾਡੇ ਦਿਮਾਗ ਹੈ ਜਿਹੜਾ ਉਹਦੀ ਸੋਚਣ ਸ਼ਕਤੀ ਖਤਮ ਹੁੰਦੀ ਜਾ ਰਹੀ ਹੈ, ਅਤੇ ਅਸੀਂ ਪਤਾ ਨਹੀਂ ਕਿਸੇ ਅਲੱਗ ਲੈਵਲ 'ਤੇ ਜਾ ਕੇ ਸੋਚਣਾ ਸ਼ੁਰੂ ਕਰ ਦਿੱਤਾ ਹੈ। ਸਾਡੀ ਸਹੀ ਗਲਤ ਅਸੀਂ ਸੋਸ਼ਲ ਮੀਡੀਆ ਤੋਂ ਹੀ ਪਤਾ ਕਰ ਲੈਂਦੇ ਹਾਂ ਕਿ ਅਸੀਂ ਕੀ ਸਹੀ ਹੈ ਕੀ ਗਲਤ ਹੈ। ਜੋ ਸੋਸ਼ਲ ਮੀਡੀਆ 'ਤੇ ਚੱਲਦਾ ਇਹ ਅੱਛਾ ਇੱਦਾਂ ਆ, ਅੱਛਾ ਇਹ ਸਹੀ ਹੋਣਾ ਆ, ਬਿਲਕੁਲ ਸਹੀ ਹੈ, ਗਲਤ ਚੱਲ ਰਿਹਾ ਨਹੀਂ ਨਹੀਂ ਇਹ ਤਾਂ ਗਲਤ ਹੈ, ਜਿੱਧਰ ਨੂੰ ਲਾਉਂਦੇ ਨੇ ਅਸੀਂ ਲੱਗ ਜਾਂਦੇ ਹਾਂ, ਇਹ ਚੱਲਣ ਲੱਗ ਪਿਆ। ਜਿਹੜੇ ਜ਼ਿਆਦਾ ਹੀ ਭੋਲੇ ਲੋਕ ਨੇ ਨਾ ਉਹ ਉਹੀ ਸਮਝਣ ਲੱਗ ਪੈਂਦੇ ਕਿ ਇਹੀ ਸੱਚਾਈ ਹੈ ਕਿ ਅੱਛਾ ਇੱਦਾਂ ਹੋਇਆ। ਜਿਹੜੀ ਫੇਕ ਵੀਡੀਓਜ਼ ਹੁੰਦੀਆਂ ਨੇ, ਵਾਇਰਲ ਵੀਡੀਓ ਆਪਾਂ ਕਹਿ ਦਈਏ, ਕੁਛ ਫੇਕ ਵੀ ਹੁੰਦੀਆਂ ਨੇ, ਪਰ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਲੱਗਦਾ ਕਿ ਇਹੀ ਸੱਚ ਹੈ। ਤਾਂ ਇਹ ਸੋਸ਼ਲ ਮੀਡੀਆ ਕਿਤੇ ਨਾ ਕਿਤੇ ਬਹੁਤ ਵਧੀਆ ਚੀਜ਼ ਹੈ, ਪਰ ਉਹਨੂੰ ਸਹੀ ਢੰਗ ਨਾਲ ਇਸਤੇਮਾਲ ਨਹੀਂ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਉਹ ਗਲਤ ਇੰਪੈਕਟ ਪਾ ਰਹੀ ਹੈ ਯੂਥ ਦੇ ਉੱਤੇ। ਅਤੇ ਜਿਵੇਂ ਤੁਸੀਂ ਕਿਹਾ ਹੈ ਨਾ ਕਿ ਜੋ ਲੋਕ ਨੇ ਉਹਨਾਂ ਨੇ ਦੇਖਿਆ ਹੋਏਗਾ, ਤਾਂ ਮੈਨੂੰ ਇਹ ਵੀ ਚੀਜ਼ ਲੱਗਦੀ ਹੈ ਕਿ ਜੋ ਲੋਕਾਂ ਨੇ ਉਹ ਵੀਡੀਓ ਦੇਖੀ, ਹੈ ਨਾ, ਅਤੇ ਬਹੁਤ ਸਾਰੇ ਲੋਕ ਐਵੇਂ ਵੀ ਹੋਣਗੇ ਨਾਲ ਦੀ ਨਾਲ ਸ਼ੇਅਰ ਕਰ ਦਿਓ, ਸਟੋਰੀਜ਼ ਪਾ ਦਿਓ, ਠੀਕ ਹੈ, ਤਾਂ ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ ਪਹਿਲਾਂ ਸੋਚਣ ਦੀ ਜ਼ਰੂਰਤ ਸੀਗੀ। ਕਿਸੇ ਨੇ ਇੱਕ ਵਿਊ ਪੇਸ਼ ਕੀਤਾ, ਅਸੀਂ ਉਹਨੂੰ ਹੀ ਆਪਣਾ ਵਿਊ ਬਣਾ ਕੇ ਅੱਗੇ ਪੇਸ਼ ਕਰਤਾ, ਹੈ ਨਾ। ਤਾਂ ਇਹ ਚੀਜ਼ ਚਾਹੀਦੀ ਹੈ ਕਿ ਲੋਕ ਖੁਦ ਸੋਚਣ, ਕਿਉਂਕਿ ਜਿਹੜੀ ਇਹ ਤੰਗ ਦਿਲੀ ਹੈ ਨਾ, ਸਾਨੂੰ ਉਹਦੇ ਵਿੱਚੋਂ ਬਾਹਰ ਆਉਣਾ ਪਏਗਾ।
बिना सोचे समझे चल भी अपने फ्रेंड्स नू शेयर करता, आ देख भाई अदा हो गया, आ देख भाई। पहला तुसी सोचो तो सही, देखो तो सही की है की करता पिया। तुसी एक मिनट नहीं लाते, एक सकेंट नहीं लाते कि इस चीज़ तो आप उस चीज़ वायरल करता, अगले बंदे उत्ते की बीतती पई है तुहानू तां नहीं पता, किसी नू नहीं पता। जब तक आप तो नहीं ना बीतती उद तक बंदे नू पता नहीं लगता। अपा मिनट नहीं लाते, सकेंट नहीं लगाते, शेयर करता अपने ग्रुप्स के फ्रेंड्स के आ देख भाई इदा हो गया। आप सोचा कि सही है गलत है, नहीं आप सिर्फ शेयर किया देख। आप चलो सोच भी लिया कि यह गलत है, जो चार बंद असी भेजा उन्होंने चार गलत सोचे चार सही सोचे, सानू तो नहीं पता। उस चीज़ को वायरल करना ही क्यों है जब वो चीज़ नहीं सही, सानू ही नहीं सही लग रही, तो आप अगले बंदे का नज़रिया देखने वास्ते कि तेनों की लगता क्यों बई। कौन होंगे असं किसी बारे सोचने बारे, आप तो कोई नहीं होंगे कि उन्हें इदा किया, तू क्यों सोचेंगी, तू क्यों सोचेगा, कोई क्यों सोचेगा। तो नतीजा यही निकलता है कि हर एक बंदे नू हक है कि वह कुछ भी कर सकता है, क्योंकि भारत एक अजिहा देश है जिथे सारे नू फ्रीडम दिती गई है हर पक्ष तो। ते किसी के बारे भी अपनी अजम्पशंस लगा लेना, अपने ही आइडिया लगाना, तो किसी के उपर भी इल्ज़ाम लगा देना या फिर किसी बारे मंदा चंगा बोलना, उहदा हक सानू नहीं है। कोई भी कुछ भी कर रहा है वो उहदी अपनी मर्जी है, वह कर सकता है। किसी नू भी बुरा बोलना ये गल गलत है। जदों तक जेकर असी किसी की सपोर्ट नहीं कर सकते, मदद नहीं कर सकते, तो मैनू नहीं लगता कि सानू उस बंदे नू बुरा भी बोलना चाहिए, क्योंकि असी नहीं उस बंदे दे हालात समझ सकते, क्योंकि जिस तन बीते सो तन जाने, वो गल है। तो जो भी हो रहा है तो मैं लगता है कि लोगों को अपनी सोच बदलने की जरूरत है, कि लोग सोच बदलन, तो किसी दूसरे के सोच को अपनी सोच ना बना, खुद का सोचन, तो जो खुद के विचार हैं उन्होंने ही अगे लेके आन। धन्यवाद।